सत श्री अकाल। तुसी देख रहे हो तख्त पंजाब। मैं तुहाडे नाल सुखविंदर सिंह, मेरे नाल उगे सियासी माहर प्रोफेसर जगमोहन सिंह मौजूद ने। गलबात करांगे हुण तक दीआं वड्डीआं खबरां ते वड्डे मुद्देआं उत्ते। स्वागत है तुहाडा प्रोफेसर साहब। धन्यवाद सुखविंदर जी। धन्यवाद प्रोफेसर साहब। सब तो पहला गल कि मुख मंत्री भगवंत मान हले कल ही जाके गृह मंत्री अमित शाह नूं मिल के आए सी। पंजाब दी कानून व्यवस्था बारे तो पहले ही कई सवाल उठते ने। उत्थे पुलिस नूं होर मजबूत किदां करना है, जां उन्हां नूं पुलिस नूं किस तरीके दे नाल सिखलाई ट्रेनिंग देनी है, उहदे बारे भी गलबात हुई है। BSF नाल मिलके चलना है, केंद्रीय सुरक्षा एजेंसियां दे नाल किवें मिलके चलना है। ते जिहड़ी खबर सवेर दी चल रही है कि RPG अटैक होया तरन तारन दे विच, इहदे तार DGP साहब पाकिस्तान नाल जोड़दे ने, जिम्मेवारी गुरपतवंत पन्नू वालों भी लई जाती है। पिछले दिनों दे विच सिक्योरिटी काफी वधाई गई सी थाणियां दी, कहिंदे कोई इनपुट मिलिया सी कि पंजाब दे विच कोई वड्डी घटना नूं जां आतवादियां वालों इस तरीके नाल अंजाम दित्ता जा सकदा है, ते उह सामने आ चुके हैं। हुण सवाल इहदे इर्द गिर्द भी घूमदे ने कि इन्नियां वड्डियां घटनावां हो जांदियां ने, उधरों नशा आ जांदा है, हथियार आ जांदे ने, ड्रोन दे राहीं सारा कुछ पहुंच जांदा है, फड़े भी जाते ने कुछ हद तक, ते जिहड़े इधर उधर हो जाते ने उहदे पिछे कौन है? तो सुखविंदर जी, गल ये हैगी आ, इस तरह का अटैक पहला मोहाली दे विच भी होया सीगा। होर भी बहुत इस तरह दे अलाइंड ऑर्डर नाल संबंधित घटनावां जिहड़ियां ने वो देख रहे हैं जदों दी आप सरकार आई आ। ते इहदे कुछ कारण जिहड़े हैगे आ, उह तां अंतरराष्ट्रीय हैगे आ, कुछ टैररिज्म नाल जुड़े हुए आ, कुछ नारकोटिक्स दे नाल जुड़े हुए आ, कई तरह दा कार्टल्स ने जिहड़े, जां माफिया जिहड़ा हैगा इहदे विच सरगर्मा। तो जिहड़ा एपरेंटली जिहड़ी उहनां ने लई है जिम्मेवारी, कैनेडा बेस्ड जिहड़ा व्यक्ति हैगा श्री गुरपतवंत पन्नू ने, वो उन्हों भी कोई इस तरीके नाल असीं फेस वैल्यू दे उत्ते अजे इस स्टेज दे उत्ते नहीं लै सकते। कई दफा की हैगा कि इन्वेस्टिगेशन नूं पुट्ठा गेड़ा देण दे लई भी इस तरह दीआं स्टेटमेंट्स जिहड़ियां ने वो सामने आ जांदियां हुंदियां ने। तो असली इन्वेस्टिगेशन तों बाद पता लगेगा कि कहिड़ी चीज़ जिहड़ी हैगी इहदे पिछे इनवॉल्व आ। लेकिन इन्नी गल जरूर कही जा सकदी है कि इहदे पिछे कोई कल्ला गैंगस्टर एलीमेंट नहीं हैगा। वो एडा वड्डा काम जिहड़ा हैगा RPG अटैक वाला वो नहीं कर सकते। इन्हां दे पिछे कोई ना कोई इस तरह की अंतरराष्ट्रीय जिहड़ी हैगी आ साजिश जिहड़ी हैगी आ, एजेंसीज कोई इस तरह दियां जरूर काम करदियां ने, क्योंकि पाकिस्तान की ISI जिहड़ी हैगी आ वो इस तरह दियां चीज़ां दे विच इनवॉल्व हैगी आ। चाहे उन्हां दा कारण ड्रग्स होण, चाहे उन्हां दा कारण जिहड़ा हैगा देश की सोवरेनिटी का इशू होवे, ते इस तरह दियां जिहड़ियां चीज़ां हैगियां ने उन्हां दे वल्लों काफ़ी लंबे समय तो चलदियां आ रहियां ने। लेकिन एक गल बड़ी हैरानगी दी है कि बावजूद इनपुट दे, बावजूद जिहड़े हैगे आ वो एक पहरेदारी दे, बावजूद कि असीं सावधानी वख-वख बिल्डिंगां दे उत्ते रखी है, ईवन दैन वो काम जिहड़ा हैगा ना एजेंसियां ने जिहड़ा अपना मोटिव बनाया हुंदा वो सिरे लगा जांदे। तो इन्हां चीज़ां दे उत्ते भी सोचण दी लोड़ आ। एक चीज़ मैनूं होर आ रही सी कि जिन्हां दिनां दे विच BSF ने अपना घेरा वधाया सी 50 किलोमीटर अंदर तक, उदों उस समय की सरकार की काफ़ी क्रिटिसिजम जी हुई सी कि इह तां सारा BSF पंजाब ने कर लिया। लेकिन हुण उहदी सार्थकता जी कुछ नज़र आती है। ये भी मैनूं समझ नहीं आ रहा कि जे BSF जिहड़ा है उहदी सर्वेलेंस हैगी आ 50 किलोमीटर तक, तां फिर इस तरह का अटैक जिहड़ा हैगा वो अवर्ट होना चाहिए सी, ये नहीं होना चाहिए सी। और इस नूं हुण जिहड़ा हैगा वो पंजाब प्रांत और जिहड़ा केंद्र है ये रल के एक सांझी नीति, सांझी स्ट्रैटजी इस नूं काउंटर करन दे लई बनानी पएगी। और जिहड़ा इंडिविजुअल किस्म का टैररिज्म हैगा गैंगस्टर्स का, उन्हों भी देखना पएगा। पंजाब सरकार के उत्ते हुण वड्डे प्रश्न चिन्ह जिहड़े हैगे आ लग गए हैं। हो सकता हैगा कि जिहड़े दूसरे लोग ने जिहड़े अटैक करन वाले वो सोचते होणगे कि पंजाब की सरकार की शायद अजे उन्नी मच्योरिटी नहीं है जिन्नियां प्रीवियस गवर्नमेंट दियां सी, उन्हां दे अपनी तरह के कोई उन्हां दे नुक्स हो सकते हैं। पर लॉ एंड ऑर्डर के संबंध के विच हो सकता वो इस तरह अटैम्प्ट्स जिहड़ियां ने वो किसी होर देश नाल रल के मिसएडवेंचर इस तरह दियां करदे होण, पर देश की सुरक्षा जिहड़ी है, प्रांत की सुरक्षा जिहड़ी है, लोकां नागरिकां की सुरक्षा जिहड़ी है, वो किसी भी जिहड़ी हैगी है सरकार, चाहे वो राज्यां दी आ चाहे केंद्र दी आ, वो उहनां दे पहला काम हुंदा। ते एक वैल कोआर्डीनेटड एक्ट जिहड़ा हैगा इस नूं जिहड़ा है एड्रैस करन दे लई, इस मुद्दे नूं जिहड़ा हैगा नजिठण दे वास्ते जिहड़ा हैगा सानूं करना पएगा, नहीं आउण वाले समें दे विच इह समस्यावां जिहड़ियां ने उह आम नागरिकां दे लई जां इनवैसटमेंट दे लई जां पंजाब दे विकास दे लई इक वड्डा प्रश्न चिन्ह बन सकदी। सुखविंदर जी, जी इत्थे एक सवाल यह भी है प्रोफेसर साहब कि गैंगस्टर जां जिन्हां नूं केंद्र कहिंदी है, केंद्र दी एजेंसियां कहिंदियां कि हुण इहनां नूं
ਅੱਤਵਾਦੀਆਂ ਦੀ ਕੈਟਾਗਰੀ ਦੇ ਅਧੀਨ ਲਿਆਂਦਾ ਜਾਣਾ ਤੇ ਇਸ ਘਟਨਾ ਜਾਂ ਇਸ ਤੋਂ ਪਹਿਲਾਂ ਵਾਪਰੀਆਂ ਘਟਨਾਵਾਂ ਜਿਵੇਂ ਪੰਜਾਬ 'ਚ ਗੈਂਗਵਾਰ ਜਾਂ ਫਿਰ ਗੈਂਗਸਟਰਾਂ ਦੀਆਂ ਧਮਕੀਆਂ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਲੋਕਾਂ ਦਾ ਤਾਂ ਉਹ ਸਾਫ਼ ਸਪਸ਼ਟ ਦੱਸਦਾ ਆ ਕਿ ਉਹ ਕਿੰਨੇ ਤਾਕਤਵਰ ਹੋ ਚੁੱਕੇ ਨੇ ਉਹਨਾਂ ਸਾਹਮਣੇ ਸਟੇਟ ਜਾਂ ਇੱਕ ਮੁਲਕ ਵੀ ਕੋਈ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ। ਦੂਜੀ ਗੱਲ ਇਹ ਕਿ ਪੁਲਿਸ ਥਾਣੇ ਸੁਰੱਖਿਅਤ ਨਹੀਂ, ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ। ਆ ਬੀਤੇ ਦਿਨੀ ਇੱਕ ਕੱਪੜਾ ਵਪਾਰੀ ਦੇ ਨਾਲ ਕੱਪੜਾ ਵਪਾਰੀ ਦਾ ਵੀ ਕਤਲ ਕਰਤਾ ਤੇ ਉਹਦੇ ਨਾਲ ਜਿਹੜਾ ਪੁਲਿਸ ਮੁਲਾਜ਼ਮ ਸੀ ਉਹਦਾ ਵੀ ਕਤਲ ਹੋ ਜਾਂਦਾ, ਉਹ ਸੁਰੱਖਿਅਤ ਨਹੀਂ। ਇੱਥੇ ਸਵਾਲ ਨਾਲੋ ਨਾਲ ਇਹ ਵੀ ਆ ਕਿ ਜੇ ਪੁਲਿਸ ਥਾਣੇ ਸੁਰੱਖਿਅਤ ਨਹੀਂ ਤੇ ਆਮ ਲੋਕਾਂ ਦੀ ਸੁਰੱਖਿਆ ਦੀ ਗੱਲ, ਕਿਉਂਕਿ ਪਿੱਛੇ ਹਥਿਆਰਾਂ ਦੀ ਗੱਲ ਤੁਰੀ ਸੀ ਕਿ ਲੋਕਾਂ ਦੇ ਕੋਲ ਹਥਿਆਰ ਗੈਰ ਕਾਨੂੰਨੀ ਜਾਂ ਕਾਨੂੰਨੀ ਜਿਹੜੇ ਹਥਿਆਰ ਨੇ ਉਹਨਾਂ ਦੇ ਲਾਇਸੈਂਸ ਰਿਵਿਊ ਕੀਤੇ ਗਏ, ਉਹ ਕੈਂਸਲ ਕੀਤੇ ਗਏ। ਇਹ ਸਾਰੇ ਸਵਾਲ ਇਹਦੇ ਆਲੇ ਦੁਆਲੇ ਘੁੰਮਦੇ ਨੇ। ਮੈਂ ਜਾਂਦਾ ਇੱਕ ਹੋਰ ਸਵਾਲ ਇਹਦੇ ਨਾਲ ਜੋੜਦਾ ਕਿ ਕੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਦੀ ਜਿੰਨੀ ਕੁ ਵੀ ਮੁਹਿੰਮ ਚੱਲ ਰਹੀ ਹੈ, ਹਾਲਾਂਕਿ ਉਸ ਪੱਧਰ ਤੇ ਤਾਂ ਨਹੀਂ ਚੱਲ ਰਹੀ ਜਿਵੇਂ ਚੱਲਣੀ ਚਾਹੀਦੀ ਹੈ, ਪਰ ਫਿਰ ਵੀ ਜਿੰਨੀ ਕੁ ਵੀ ਚੱਲ ਰਹੀ ਹੈ, ਇਹ ਵੀ ਮੰਨਿਆ ਜਾਏ ਕਿ ਜਿਹੜੇ ਵੱਡੇ ਤਸਕਰ ਨੇ ਬਾਰਡਰ ਪਾਰ ਬੈਠੇ ਨੇ ਉਹ ਹਤਾਸ਼ ਨੇ ਇਸ ਇਹਨਾਂ ਕਾਰਵਾਈਆਂ ਤੋਂ ਕਿ ਉਹਨਾਂ ਦੀ ਜਿਹੜੀ ਸਪਲਾਈ ਚੇਨ ਆ ਉਹ ਟੁੱਟਦੀ ਹੈ, ਇਸ ਕਰਕੇ ਅਸੀਂ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਈਏ, ਜਾਂ ਫਿਰ ਕੋਈ ਹੋਰ ਕਾਰਨ ਹੋ ਸਕਦਾ ਕਿ ਥਾਣਿਆਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਕੋਈ ਨਾ ਇੱਕ ਚੱਕਰਵਿਊ ਹੈ, ਇੱਕ ਸਰਕਲ ਦੇ ਵਿੱਚ ਚੀਜ਼ ਘੁੰਮ ਰਹੀ ਹੈ, ਇੱਕ ਚੀਜ਼ ਨੂੰ ਆਪਾਂ ਪਲੱਗ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਦੂਸਰੇ ਪਾਸੇ ਤੋਂ ਇੱਕ ਹੋਲ ਹੋ ਜਾਂਦਾ, ਸੁਰਾਖ ਹੋ ਜਾਂਦਾ, ਉੱਧਰ ਪਲੱਗ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਤੀਜੀ ਥਾਂ ਦੇ ਉੱਤੇ ਹੁੰਦਾ, ਤੇ ਇਹ ਸਰਕਲ ਦੇ ਵਿੱਚ ਚੀਜ਼ ਘੁੰਮ ਰਹੀ ਆ। ਇੱਥੋਂ ਤੱਕ ਤਾਂ ਗੱਲ ਸੀਗੀ ਕਿ ਅਸੀਂ ਗੈਂਗਸਟਰਸ ਨੂੰ ਟੈਰਰਿਜ਼ਮ ਦੇ ਵਿੱਚ ਕਨਵਰਟ ਕਰਨ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਥੋੜਾ ਜਿਹਾ ਬੇਸਿਕ ਫਰਕ ਆ। ਇਹ ਕੰਮ ਨਾ ਕਚਹਿਰੀ ਦੇ ਲੈਵਲ ਦੇ ਉੱਤੇ ਖਾਸਾ ਔਖਾ ਹੋਏਗਾ ਕਿ ਜਿਹੜਾ ਜਿਹੜਾ ਤਾਂ ਗੈਂਗਸਟਰਿਜ਼ਮ ਹੈ ਇਹ ਨੋਰਮਲੀ ਇੰਡੀਵਿਜੁਅਲ ਟਾਰਗੇਟਸ ਨੇ ਇਹਨਾਂ ਦੇ, ਚਾਹੇ ਉਹ ਗਰੋਹ ਬਣ ਗਿਆ ਗੈਂਗਸਟਰਸ ਦਾ, ਲੇਕਿਨ ਟਾਰਗੇਟਸ ਇਹਨਾਂ ਦੇ ਹਮੇਸ਼ਾ ਇੰਡੀਵਿਜੁਅਲ ਹੁੰਦੇ ਆ, ਪਰੌਤੀ ਦੇ ਹੁੰਦੇ ਆ ਜਾਂ ਇੱਕ ਦੂਜੇ ਦੇ ਅਟੈਕ ਦੇ ਹੁੰਦੇ ਆ। ਇੱਕ ਗਰੁੱਪ ਦੀ ਡੋਮੀਨੇਸ਼ਨ ਦੂਜੇ ਗਰੁੱਪ ਜਿਹੜਾ ਹੈਗਾ ਉਹਨੂੰ ਡਿਸਪਲੇਸ ਕਰਨਾ ਚਾਹੁੰਦਾ, ਉਹਨੂੰ ਖਦੇੜਨਾ ਚਾਹੁੰਦਾ, ਤੇ ਜਾਂ ਫਰੌਤੀਆਂ ਨੇ ਇਹਨਾਂ ਦੇ ਐਕਸਟ੍ਰੋਸ਼ਨ ਦੇ, ਇਸ ਤਰ੍ਹਾਂ ਦੇ ਐਕਟ ਹੁੰਦੇ ਆ। ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਟੈਰਰਿਸਟ ਬਣ ਗਿਆ, ਅੱਤਵਾਦੀ ਹੋ ਗਿਆ, ਤਾਂ ਉਸ ਸਮੇਂ ਉਹਨਾਂ ਦਾ ਅਟੈਕ ਜਿਹੜਾ ਹੈਗਾ ਉਹ ਸਟੇਟ ਹੋਏਗੀ, ਇੰਡੀਵਿਜੁਅਲ ਨਹੀਂ ਹੋਏਗਾ। ਤੋ ਜੇ ਤਾਂ ਇਹ ਕਨਵਰਜੈਂਸ ਹੋ ਰਹੀ ਆ ਕਿ ਜਿਹੜੇ ਗੈਂਗਸਟਰਸ ਨੇ ਉਹਨਾਂ ਨੇ ਇੰਡੀਵਿਜੁਅਲ ਫਰੌਤੀਆਂ ਦੇ ਨਾਲ ਨਾਲ ਸਟੇਟ ਨੂੰ ਵੀ ਟਾਰਗੇਟ ਕਰ ਲਿਆ, ਤਾਂ ਫਿਰ ਉਹਨਾਂ ਦਾ ਜਿਹੜਾ ਹੈਗਾ ਐਕਟ ਸੈਂਟਰਲ ਗਵਰਨਮੈਂਟ ਦਾ ਕਿ ਇਹਨਾਂ ਨੂੰ ਉਹਦੇ ਵਿੱਚ ਸ਼ਾਮਿਲ ਕਰ ਲਿਆ ਜਾਏ ਕਿ ਇਹ ਗੈਂਗਸਟਰ ਨੇ ਜੁਆਪਾ ਜਿਹੜਾ ਹੈ ਇਹਨਾਂ ਦੇ ਉੱਤੇ ਲਗਾ ਲਿਆ ਜਾਵੇ ਤਾਂ ਕੁਛ ਕਾਰਗਰ ਹੋ ਸਕਦਾ। ਲੇਕਿਨ ਜੇ ਕਿਸੇ ਇੰਡੀਵਿਜੁਅਲ ਕਿਸੇ ਗੈਂਗਸਟਰ ਦੀ ਇਸ ਤਰ੍ਹਾਂ ਨਾਲ ਸਟੇਟ ਦੇ ਉੱਤੇ ਕੋਈ ਅਟੈਕ ਨਹੀਂ ਉਹਨਾਂ ਨੇ ਕਦੇ ਕੀਤਾ, ਫਿਰ ਉਹਨਾਂ ਨੂੰ ਜਿਹੜਾ ਹੈ ਗੈਂਗਸਟਰਿਜ਼ਮ ਜਾਂ ਦੂਜੇ ਜਿਹੜੇ ਕਾਨੂੰਨ ਨੇ ਉਹਨਾਂ ਦੇ ਤਹਿਤ ਹੀ ਵਿਚਾਰਿਆ ਜਾਣਾ ਬਣਦਾ। ਤੇ ਜਿਹੜਾ ਜੇ ਆਪਾਂ ਉਹਨਾਂ ਨੂੰ ਜੁਆਪਾ ਲਗਾ ਕੇ ਉਸ ਤਰ੍ਹਾਂ ਦੇ ਨਾਲ ਕਹਾਂਗੇ ਕਿ ਸਟੇਟ ਦੇ ਅਗੇਂਸਟ ਇਹਨਾਂ ਨੇ ਇੱਕ ਲੜਾਈ ਜਿਹੜੀ ਆ ਉਹ ਲੜੀ ਹੋਈ ਆ, ਤਾਂ ਉਹ ਸਿੱਧ ਨਹੀਂ ਹੋਣੀ, ਤਾਂ ਉੱਥੇ ਜਿਹੜੀ ਹੈਗੀ ਉਹ ਚੀਜ਼ਾਂ ਮੁਸ਼ਕਲ ਹੋ ਸਕਦੀਆਂ ਨੇ। ਜਿੱਥੋਂ ਤੱਕ ਗੱਲ ਹੈਗੀ ਇਸ ਅਟੈਕ ਦੇ ਵਿੱਚ ਨਸ਼ੇ ਪੱਤਿਆਂ ਵਾਲਾ ਗੱਲ, ਦੋਨੇ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ, ਦੋਨੇ ਤਰ੍ਹਾਂ ਦੀਆਂ ਚੀਜ਼ਾਂ ਸਰਗਰਮ ਨੇ, ਹੋ ਸਕਦਾ ਦੋਨੇ ਸਮਾਨਾਂਤਰ ਵੀ ਚੱਲਦੀਆਂ ਹੋਣ ਕਿ ਜਿਹੜਾ ਸਾਡੇ ਦੇਸ਼ ਦੀ ਯੂਨਿਟੀ ਨੂੰ ਥਰੈਟ ਦੇਣ ਵਾਲਾ ਕੰਮ ਆ ਉਹ ਵੀ ਐਗਜ਼ਿਸਟ ਕਰਦਾ ਹੋਵੇ, ਔਰ ਜਿਹੜੇ ਵੱਡੇ ਵੱਡੇ ਅੰਤਰਰਾਸ਼ਟਰੀ ਗਰੋਹ ਨੇ ਨਾਰਕੋਟਿਕਸ ਦੇ ਉਹਨਾਂ ਦੀ ਵੀ ਇਹਦੇ ਵਿੱਚ ਕਿਉਂਕਿ ਇਨਵੋਲਵਮੈਂਟ ਹੋ ਸਕਦੀ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਕਿਸ ਤਰ੍ਹਾਂ ਇੱਕ ਚੀਜ਼ ਨੂੰ ਰੋਕਦਿਆਂ ਦੂਜੀ ਹੋ ਜਾਂਦੀ। ਹੁਣ ਗੈਂਗਸਟਰਿਜ਼ਮ ਜਿਹੜਾ ਹੈਗਾ ਉਹ ਜਿਹੜੇ ਅਣਅਧਿਕਾਰਿਤ ਹਥਿਆਰ ਨੇ ਉਹ ਸਾਡੇ ਲੋਕਾਂ ਦੇ ਕੋਲ ਨਾ ਹੋਣ ਤੇ ਇਸ ਤਰ੍ਹਾਂ ਦਾ ਗੈਂਗਸਟਰਿਜ਼ਮ ਗਰੋਹ ਨਾ ਕਰੇ, ਉਸ ਦੇ ਲਈ ਉਹ ਨਿਯਮ ਸਾਹਮਣੇ ਲੈ ਕੇ ਆਏ। ਲੇਕਿਨ ਉਹਦਾ ਇੱਕ ਆਊਟ ਕੰਮ ਜਿਹੜਾ ਹੈ ਇਹ ਵੀ ਬਣ ਜਾਂਦਾ ਹੁੰਦਾ ਕਿ ਜਿਹੜੇ ਲੋਕਾਂ ਨੇ ਸੁਰੱਖਿਆ ਲਈ ਹਥਿਆਰ ਲਏ ਸੀ ਉਹ ਈਜ਼ੀ ਟਾਰਗੇਟ ਹੋ ਜਾਣਗੇ। ਤੋ ਇੱਕੋ ਚੀਜ਼ ਦੇ ਦੋਨੇ ਪਹਿਲੂ ਹੁੰਦੇ ਆ, ਤੇ ਜਿਹਨਾਂ ਬੰਦਿਆਂ ਨੇ ਹਥਿਆਰ ਲਏ ਆਪਣੀ ਸੁਰੱਖਿਆ ਦੇ ਲਈ ਰਹੇ, ਕੋਈ ਖੁਸ਼ੀਨਾਮੇ ਦਾ ਕੋਈ ਹਥਿਆਰ ਜਲਦੀ ਜਲਦੀ ਲੈਂਦਾ ਨਹੀਂ ਹੈ ਵੀ ਤੁਸੀਂ ਹਥਿਆਰ ਖੁਸ਼ੀਨਾਮੇ ਲੈ ਲਿਆ, ਉਹਦਾ ਕਦੇ ਲੋੜ ਨਹੀਂ, ਕੋਈ ਡਿਸਪਲੇ ਨਹੀਂ, ਕਦੇ ਉਹ ਜਿਹੜਾ ਹੈਗਾ ਤੁਹਾਡੇ ਟਰੰਕ ਪੇਟੀ ਦੇ ਵਿੱਚ ਪਿਆ ਬੰਦ, ਤੇ ਸਾਲ ਬਾਅਦ ਜਿਹੜਾ ਹੈਗਾ ਜਾ ਕੇ ਉਹਦੀ ਰਿਨਿਊਲ ਤੁਸੀਂ ਕਰਾਈ ਜਾਓ, ਉਹਦਾ ਕੋਈ ਫੰਡ ਨਹੀਂ ਹੈ। ਕਿਸੇ ਬੰਦੇ ਨੂੰ ਕੋਈ ਜ਼ਰੂਰਤ ਮਹਿਸੂਸ ਹੁੰਦੀ ਹੋਊਗੀ ਤਦੇ ਉਹ ਸਾਰਾ ਇਹ ਪ੍ਰਕਿਰਿਆ ਕਰਦਾ। ਜਦੋਂ ਤੁਸੀਂ ਗੈਂਗਸਟਰਿਜ਼ਮ ਨੂੰ ਪ੍ਰੀਵੈਂਟ ਕਰਨ ਦੇ ਰੋਕਣ ਦੇ ਵਾਸਤੇ ਉਹਨਾਂ ਨੂੰ ਰਿਵਿਊ ਕਰਨ ਲੱਗਦੇ ਹੋ ਤਾਂ ਬਹੁਤ ਸਾਰੇ ਹਥਿਆਰ ਜਿਹੜੇ ਹੈਗੇ ਆ ਜਿਹਨਾਂ ਨੂੰ ਲੋੜ ਨਹੀਂ ਹੈ ਵਾਪਸ ਲੈ ਲੈਂਦੇ ਆ, ਜਦੋਂ ਉਹਨਾਂ ਤੇ ਅਟੈਕ ਆਏਗਾ ਤਾਂ ਇਸ ਪਾਲਿਸੀ ਦੀ ਕ੍ਰਿਟਿਸਿਜ਼ਮ ਹੋਏਗੀ ਕਿ ਹਥਿਆਰ ਵਾਪਸ ਲਏ, ਜਿਵੇਂ ਮੂਸੇ ਵਾਲਾ ਕੇਸ ਦੇ ਸਿੱਧੂ ਮੂਸੇ ਵਾਲਾ ਕੇਸ 'ਚ ਹੋਇਆ ਕਿ ਤੁਸੀਂ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਤੇ ਅੰਡਰ ਅਟੈਕ ਆ ਗਏ। ਸਿਮਿਲਰਲੀ ਤੁਸੀਂ ਕਿਸੇ ਤੋਂ ਹਥਿਆਰ ਵਾਪਸ ਲੈ ਲਏ ਤੇ ਬੰਦਾ ਅੰਡਰ ਅਟੈਕ ਆ ਗਿਆ ਤਾਂ ਸਰਕਾਰ ਦੀ ਜਿਹੜੀ ਨੀਤੀ ਆ ਉਹ ਫਿਰ ਅੰਡਰ ਕ੍ਰਿਟਿਸਿਜ਼ਮ ਜਿਹੜੀ ਹੈ ਉਹ ਆ ਜਾਂਦੀ ਹੈ। ਹੁਣ ਇਹ ਇੱਕ ਵਿਸ਼ੇ ਸਰਕਲ ਆ, ਜੇ ਆਪਾਂ ਉਹਨਾਂ ਦੇ ਹਥਿਆਰਾਂ ਦੀ ਨੀਤੀ ਨੂੰ ਰਿਵਿਊ ਨਹੀਂ ਕਰਦੇ ਤਾਂ ਫਿਰ ਜਿਹੜਾ ਹੈਗਾ ਉਹਨਾਂ ਹਥਿਆਰਾਂ ਦੇ ਨਾਲ ਜਿਹੜੇ ਕਤਲ ਹੁੰਦੇ ਆ ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਜੇ ਆਪਾਂ ਹਥਿਆਰਾਂ ਦੀ ਨੀਤੀ ਨੂੰ ਰਿਵਿਊ ਕਰਦੇ ਹਾਂ ਤੇ ਕੁਝ ਹਥਿਆਰ ਜਿਹੜੇ ਨਹੀਂ ਲੋੜਵੰਦ
उन्हां दे वापस जिहड़े लाइसेंस लै लैंदे आ, अगर उन्हां दे उत्ते कोई उन्नी इक्की गल हो जाती है फिर सरकार जिहड़ी आ क्रिटिसिज़म च आ जाती है। तो एक विशेष सर्कल आ जिहदे विच नारकोटिक्स भी हैगा, जिहदे विच गैंगस्टरिज़म भी हैगा, जिहदे विच टैररिज़म भी है। तो साडी जिहड़ी स्टेट हैगी आ क्योंकि टैररिज़म दे लई उन्हां नूं बणाया बणाया रिसोर्स जिहड़ा हैगा गैंगस्टरिज़म दे विचों मिल जांदा, इस करके उन्हां नूं स्पैशल ट्रेनिंग दे के जिहड़ा है टैररिज़म वाली चीज़ां जिहड़ियां ने उहनां दी लोड़ नहीं हुंदी। तो गैंगस्टर्स जिहड़े आ उह वी इक इंटरनेशनल पोलीटिकल जिहड़ी हैगी आ नी शरणार्थीपणा जां शरण जिहड़ी आ उह चाहुंदे, इस करके जिहड़ा हैगा यह गैंगस्टरिज़म टू टैररिज़म जिहड़ी इह चीज़ इह फेज़ इह परिवर्तन जिहड़ा है इह भी संभावना इसदी बन सकदी आ। आने वाले समय में इस डायमेंशन भी जो है केंद्र की एजेंसियों द्वारा और राज सरकार की एजेंसियों द्वारा इसको देखा जाना चाहिए। तो इस मसले का जोड़ा है सारे पहलुआ तो जोड़ा सोच विचार करके कोई नीति जी है सी केंद्र और राज सरकार की वो बनानी चाहिए है। तो यह भी जरूरी है कि नागरिक जोड़े उन्हों की सुरक्षा सब तो पहला मुख्य कर्तव्य जोड़ा है वो राज सरकार और केंद्र सरकार दोनों का है। सुखविंदर जी, एक इस मुद्दे जुड़िया आखिरी सवाल आ कि ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਵੀ ਉੱਠਦਾ ਹੋਣਾ, ਬਾਰਡਰ ਮੁਲਕ ਦੇ ਵਿੱਚ ਹੋਰ ਵੀ ਸੂਬਿਆਂ ਦੇ ਨਾਲ ਲੱਗਦਾ, ਤੇ ਸੌਫਟ ਟਾਰਗੇਟ ਪੰਜਾਬ ਹੀ ਕਿਉਂ ਹੁੰਦਾ ਅੱਤਵਾਦੀਆਂ ਦਾ ਜਾਂ ਅੱਤਵਾਦੀ ਹਮਲਿਆਂ ਦਾ? ਜਿਹੜਾ ਮੋਹਾਲੀ ਦੇ ਵਿੱਚ ਅਟੈਕ ਹੋਇਆ, ਚਲੋ ਰੱਬ ਦੀ ਮਿਹਰ ਰਹੀ ਕਿ ਉਹ ਫਟਿਆ ਨਹੀਂ, ਉਹ ਨਾ ਹੀ ਕੋਈ ਉੱਥੇ ਕੋਈ ਜਾਨੀ ਮਾਲੀ ਨੁਕਸਾਨ ਹੋਇਆ। ਠੀਕ ਇਸੇ ਤਰ੍ਹਾਂ ਦਾ ਇੱਥੇ ਹੋਇਆ ਸਰਾਲੀ ਥਾਣੇ 'ਚ, ਉੱਥੇ ਵੀ ਉਹ ਫਟਿਆ ਨਹੀਂ, ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਜਿਹੜੇ ਇਹ ਅਟੈਕ ਕਰਦੇ ਨੇ ਕੀ ਉਹ ਮਤਲਬ ਕਿ ਉਹਨਾਂ ਨੂੰ ਓਨੀ ਟ੍ਰੇਨਿੰਗ ਨਹੀਂ, ਜਾਂ ਫਿਰ ਇਹ ਸਿਰਫ ਇੱਕ ਡਰਾਵੇ ਮਾਤਰ ਆ ਕਿ ਡਰਾ ਦਿੱਤਾ ਜਾਂਦਾ ਆ? ਉੱਥੋਂ ਸ਼ੁਰੂ ਕਰਿਓ ਜਿਹੜੀ ਮੈਂ ਗੱਲ ਕਿਹਾ ਸੀ ਕਿ ਪੰਜਾਬ ਹੀ ਨਿਸ਼ਾਨੇ ਤੇ ਕਿਉਂ? ਉਹਦਾ ਇੱਕ ਕਾਰਨ ਤਾਂ ਦੇਖੋ ਇਹ ਹੋ ਸਕਦਾ ਕਿ ਇਹਦੀਆਂ ਜੜਾਂ ਫਿਰ ਸਾਨੂੰ ਜਾ ਕੇ 1947 ਤੱਕ ਲੈ ਕੇ ਜਾਣੀਆਂ ਪੈਣਗੀਆਂ ਕਿ ਦੇਸ਼ ਦੀ ਆਜ਼ਾਦੀ ਜਿਹੜੀ ਹੈਗੀ ਆ ਉਹ ਧਰਮ ਦੇ ਆਧਾਰ ਦੇ ਉੱਤੇ ਹੋਈ, ਔਰ ਜਿਹੜਾ ਹਿੰਦੂ ਔਰ ਮੁਸਲਿਮ ਦੋ ਜਿਹੜੀਆਂ ਮੁੱਖ ਧਰਮ ਦੀਆਂ ਕਮਿਊਨਿਟੀ ਸੀ ਉਹਨਾਂ ਨੇ ਅਲੱਗ ਅਲੱਗ ਦੇਸ਼ ਬਣ ਲਏ, ਔਰ ਸਿੱਖ ਜਿਹੜੇ ਸੀ ਉਹਨਾਂ ਨੇ ਉਸ ਸਮੇਂ ਜਿਹੜਾ ਹੈ ਹਿੰਦੁਸਤਾਨ ਨੂੰ ਪ੍ਰੈਫਰ ਕੀਤਾ, ਲੇਕਿਨ ਇਹ ਇੱਕ ਵੱਖਰੀ ਧਰਮ ਦੀ ਇਕਾਈ ਜ਼ਰੂਰ ਸੀ। ਤੋਂ ਪਾਕਿਸਤਾਨ ਦੀ ਪਰਸੈਪਸ਼ਨ ਦੇ ਵਿੱਚ ਇਹ ਗੱਲ ਹੋ ਸਕਦੀ ਹੈ ਕਿ ਹੋਰ ਪਾਸਿਓਂ ਸਾਨੂੰ ਇੰਨਾ ਰਿਸਪੋਂਸ ਨਹੀਂ ਮਿਲਣਾ ਕਿਉਂਕਿ ਆਜ਼ਾਦੀ ਦਾ ਆਧਾਰ ਧਰਮ ਬਣ ਗਿਆ ਸੀ। ਧਰਮ ਦੇ ਵਿੱਚ ਜਿਹੜੀ ਹੈਗੀ ਹੈ ਸਿੱਖ ਇੱਕ ਵੱਖਰੀ ਬਹੁ ਗਿਣਤੀ ਹੈਗੀ ਆ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਅਜੇ ਹਿੰਦੁਸਤਾਨ ਤੋਂ ਕੋਈ ਅਲੱਗ ਚੀਜ਼ ਕਰਨੀ ਹੋਵੇ ਤਾਂ ਜਿਹੜਾ ਪੰਜਾਬ ਆ ਇਹ ਇੱਕ ਸੌਫਟ ਟਾਰਗੇਟ ਉਹਨਾਂ ਦੀ ਪਰਸੈਪਸ਼ਨ ਦੇ ਮੁਤਾਬਕ, ਪਾਕਿਸਤਾਨ ਦੀ ਪਰਸੈਪਸ਼ਨ ਦੇ ਮੁਤਾਬਕ ਹੋ ਸਕਦਾ। ਇਸ ਕਰਕੇ ਉਹ ਲਗਾਤਾਰ ਪੰਜਾਬ ਨੂੰ ਜਿਹੜਾ ਹੈ ਉਹਨਾਂ ਨੇ ਫੋਕਸ ਕੀਤਾ ਹੋਇਆ, ਔਰ ਕੁਛ ਜਿਹੜਾ ਸੰਵੇਦਨਸ਼ੀਲਤਾ ਜਿਹੜੀ ਆ ਪੰਜਾਬ ਦੇ ਸਿੱਖਾਂ ਦੇ ਵਿੱਚ ਡਿਊ ਟੂ ਡਿਸਕ੍ਰੀਮੀਨੇਸ਼ਨ ਜਾਂ ਫੈਡਰਲਿਜ਼ਮ ਦੀਆਂ ਜਿਹੜੀਆਂ ਚੀਜ਼ਾਂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੱਖ ਵੱਖ ਰੂਪਾਂ ਦੇ ਵਿੱਚ ਰਾਜਨੀਤਿਕ ਰੂਪਾਂ ਦੇ ਵਿੱਚ ਆਈਆਂ, ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪੰਜਾਬ ਦੀ ਜਿਹੜੀ ਸਿੱਖ ਵਸੋਂ ਆ ਉਹਨਾਂ ਦੇ ਮਨ ਵਿੱਚ ਕੁਛ ਫਰਸਟ੍ਰੇਸ਼ਨ ਆ। ਉਸ ਫਰਸਟ੍ਰੇਸ਼ਨ ਦਾ ਐਡਵਾਂਟੇਜ ਜਿਹੜਾ ਹੈਗਾ ਇਸ ਤਰ੍ਹਾਂ ਦੀ ਚੀਜ਼ ਦੇ ਵਿੱਚ ਲਿਆ ਜਾਵੇ, ਇਸ ਕਰਕੇ ਪੰਜਾਬ ਉਹਨਾਂ ਦਾ ਟਾਰਗੇਟ ਹੋ ਸਕਦਾ। ਕੁਝ ਹੋਰ ਖਬਰਾਂ ਦੀ ਗੱਲ ਕਰਦੇ ਹਾਂ ਪ੍ਰੋਫੈਸਰ ਸਾਹਿਬ। ਲੋਕ ਸਭਾ ਤੇ ਰਾਜ ਸਭਾ ਸਰਦਰੁੱਤ ਸੈਸ਼ਨ ਚੱਲ ਰਿਹਾ, ਉੱਥੇ ਕਾਫੀ ਰੌਲਾ ਰੱਪਾ ਤਾਂ ਪੈਣਾ ਹੀ ਸੀ ਕਿਉਂਕਿ ਵਿਰੋਧੀ ਧਿਰਾਂ ਜਿਹੜੀਆਂ ਉਹ ਸਰਕਾਰ ਵੱਲੋਂ ਲਿਆਂਦੇ ਬਿੱਲ ਦੇ ਉੱਤੇ ਉਸ ਤਰੀਕੇ ਨਾਲ ਬਹਿਸ ਮੰਗਦੀਆਂ ਪਰ ਸਰਕਾਰ ਕਹਿੰਦੇ ਕਰਦੀ ਨਹੀਂ। ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਗਿਆ ਯੂਨੀਫਾਰਮ ਸਿਵਲ ਕੋਡ, ਸਾਂਝਾ ਸਿਵਲ ਕੋਡ ਨੂੰ ਲੈ ਕੇ। ਥੋੜਾ ਜਿਹਾ ਤੁਸੀਂ ਵਕਾਲਤ ਦੇ ਪੇਸ਼ੇ ਚੋਂ ਵੀ ਹੋ ਤੇ ਉਹਦੇ ਬਾਰੇ ਥੋੜਾ ਵਿਸਥਾਰ ਵਿੱਚ ਦੱਸਿਓ ਕਿ ਹੈ ਕੀ ਇਹ ਬਿੱਲ ਜਿਹੜਾ ਨਵਾਂ ਲਿਆਂਦਾ ਗਿਆ ਤੇ ਇਹਦੇ ਨਾਲ ਸੂਬਿਆਂ ਤੇ ਕੀ ਅਸਰ ਪੈਂਦਾ ਜਦੋਂ ਅਸੀਂ ਉਹਦੇ ਵਿੱਚ ਪੰਜਾਬ ਨੂੰ ਦੇਖਦੇ ਹਾਂ, ਜਾਂ ਇਹ ਕੀ ਹੈ ਸਾਰਾ ਕੁਝ? ਦੇਖੋ ਸੁਖਵਿੰਦਰ ਜੀ, ਇਸ ਤਰ੍ਹਾਂ ਹੈਗਾ ਕਿ ਸਾਡੇ ਸੰਵਿਧਾਨ ਦਾ ਆਰਟੀਕਲ ਹੈਗਾ 44 ਜਿਹੜਾ ਆਰਟੀਕਲ ਹੈ ਉਹਦੇ ਵਿੱਚ ਇਹ ਲਿਖਿਆ ਹੋਇਆ ਹੈਗਾ ਕਿ ਜਿਹੜੀ ਸੈਂਟਰਲ ਗੌਰਮੈਂਟ ਹੈਗੀ ਆ ਉਹ ਇਹ ਯਤਨ ਕਰੇਗੀ ਕਿ ਹਿੰਦੁਸਤਾਨ ਦੇ ਨਾਗਰਿਕਾਂ ਦੇ ਲਈ ਇੱਕ ਯੂਨੀਫਾਰਮ ਸਿਵਲ ਕੋਡ ਜਿਹੜਾ ਹੈਗਾ ਬਣਾਇਆ ਜਾਵੇ। ਕਿ 1949 ਤੋਂ ਲੈ ਕੇ ਉਦੋਂ ਦਾ ਮਸਲਾ ਜਿਹੜਾ ਹੈਗਾ ਨਾ ਉਹ ਇੱਕ ਤਰੀਕੇ ਦਾ ਡਰੀਮ ਸੀ ਕੰਸਟੀਚੁਐਂਟ ਅਸੈਂਬਲੀ ਦਾ, ਜਿਨ੍ਹਾਂ ਦੇ ਹੈੱਡ ਸੀਗੇ ਮਾਨਯੋਗ ਅੰਬੇਦਕਰ ਸਾਹਿਬ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਕਿ ਇਸ ਤਰ੍ਹਾਂ ਦਾ ਹਿੰਦੁਸਤਾਨ ਦੇ ਵਿੱਚ ਇੱਕ ਯੂਨੀਫਾਰਮ ਸਿਵਲ ਕੋਡ ਹੋਵੇ। ਪਰ ਇਹਦੇ ਵਿੱਚ ਯਤਨ ਵੀ ਬਥੇਰੇ ਹੋਏ, ਲੇਕਿਨ ਇਹ ਯਤਨ ਕੋਈ ਕਾਰਗਰ ਤੇ ਸਾਰਥਕ ਨਹੀਂ ਹੋਏ। ਹੁਣ ਵੀ ਸਰਕਾਰ ਆਪ ਕੋਈ ਇਹ ਬਿੱਲ ਨਹੀਂ ਲੈ ਕੇ ਆ ਰਹੀ, ਸਗੋਂ ਓਬਲੀਕ ਮੈਨਰ ਦੇ ਨਾਲ ਇੱਕ ਪ੍ਰਾਈਵੇਟ ਬਿੱਲ ਦੇ ਰੂਪ ਦੇ ਵਿੱਚ ਇਹ ਟੈਸਟ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਜਿਵੇਂ ਆਪਾਂ ਮਿਜ਼ਾਈਲਾਂ ਟੈਸਟ ਕਰਦੇ ਹਾਂ, ਇਹ ਇੱਕ ਤਰੀਕੇ ਦਾ ਟੈਸਟ ਆ। ਲੇਕਿਨ ਇਹ ਟੈਸਟ ਦੇ ਵਿੱਚ ਕੇਂਦਰ ਦੀਆਂ ਜਿਹੜੀਆਂ ਸਾਡੀਆਂ ਸਦਨ ਨੇ ਉਹਨਾਂ ਨੂੰ ਖਾਸੀ ਮੁਸ਼ਕਲ ਦੇ ਵਿੱਚ, ਚਲੋ ਜੇ ਮੈਂ ਮੰਨ ਵੀ ਲੈਣਾ ਵੀ ਕਿਸੇ ਪੋਲੀਟੀਕਲ ਪਾਰਟੀ ਦੀ ਮੈਜੋਰਿਟੀ ਹੋਊਗੀ ਉੱਥੇ ਇਹ ਸਾਰਾ ਕੁਛ ਕਰ ਲੈਣਗੇ, ਲੇਕਿਨ ਸਮਾਜ ਦੇ ਵਿੱਚ ਇਸ ਦਾ ਬਹੁਤ ਜ਼ਬਰਦਸਤ ਜਿਹੜਾ ਹੈਗਾ
ਉਹ ਪ੍ਰਤੀਕਿਰਿਆ ਆ ਸਕਦੀ ਹੈ ਸਾਹਮਣੇ, ਉਹਦੇ ਕਾਰਨ ਕਾਰਨ ਇਹ ਹੈਗੇ ਆ ਕਿ ਜਿਹੜੀਆਂ ਸਾਡੀਆਂ ਮੁੱਖ ਜਿਹੜੇ ਸਮੁਦਾਇ ਨੇ ਉਹਨਾਂ ਦੇ ਵਿੱਚ ਹਿੰਦੂ ਸਮੁਦਾਇ ਦਾ ਮੈਰਿਜ ਨਾਲ ਸੰਬੰਧਿਤ ਔਰ ਤਲਾਕ ਨਾਲ ਸੰਬੰਧਿਤ ਔਰ ਜਿਹੜਾ ਉਹਨਾਂ ਦੀ ਜਾਇਦਾਦ ਦੇ ਜਿਹੜੇ ਐਕਟ ਹੈਗੇ ਆ ਉਹ ਉਹਨਾਂ ਦੀ ਜਿਹੜੀਆਂ ਸਮਾਜਿਕ ਰਵਾਇਤਾਂ ਨੇ ਔਰ ਸਮਾਜਿਕ ਰਵਾਇਤਾਂ ਜਿਹੜੀਆਂ ਧਰਮ ਤੋਂ ਪ੍ਰੇਰਿਤ ਨੇ ਉਹਨਾਂ ਦੇ ਉੱਤੇ ਆਧਾਰਿਤ ਹੈਗੇ। ਜਿਸ ਤਰ੍ਹਾਂ ਜਿਹੜਾ ਹਿੰਦੂ ਮੈਰਿਜ ਐਕਟ 1955 ਆ ਇਹਦੇ ਵਿੱਚ ਹੀ ਡਾਇਵੋਰਸ ਦੇ ਪ੍ਰੋਵੀਜ਼ਨਸ ਨੇ, ਔਰ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਮੁਸਲਿਮਸ ਦਾ ਜਿਹੜਾ ਹੈਗਾ ਸ਼ਰ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਮੁਤਾਬਕ ਉਹਨਾਂ ਦਾ ਨਿਕਾਹ ਔਰ ਉਹਨਾਂ ਦਾ ਜਿਹੜੀ ਤਲਾਕ ਔਰ ਉਹਨਾਂ ਦੇ ਜਿਹੜੇ ਜਾਇਦਾਦ ਦੀ ਅੱਗੇ ਵੰਡ ਦੇ ਜਿਹੜੇ ਸਾਰੇ ਨੇ ਉਹ ਸ਼ਰੀਅਤ ਦੇ ਮੁਤਾਬਕ ਹੁੰਦੇ। ਜਿਹੜੇ ਸੁੰਨੀ ਆ ਔਰ ਜਿਹੜੇ ਸ਼ੀਆ ਨੇ ਇਹਨਾਂ ਦੇ ਅੱਗੇ ਥੋੜ੍ਹੇ ਥੋੜ੍ਹੇ ਫਰਕ ਵੀ ਹੈਗੇ ਆ ਵੱਖ ਵੱਖ ਜਿਹੜੇ ਇਹਨਾਂ ਦੇ ਸਕੂਲ ਨੇ ਉਹਨਾਂ ਦੇ ਹਿਸਾਬ ਦੇ ਨਾਲ। ਇਸੇ ਤਰੀਕੇ ਨਾਲ ਕ੍ਰਿਸਚੈਨਿਟੀ ਕ੍ਰਿਸਚੀਅਨਸ ਨੇ, ਠੀਕ ਹੈ ਜੀ। ਇਹ ਜਦੋਂ ਧਾਰਮਿਕ ਸਮੁਦਾਏ ਅਲੱਗ ਅਲੱਗ ਸਮਾਜਿਕ ਰੋਹ ਰੀਤਾਂ ਜਿਹੜੀਆਂ ਕਿ ਧਰਮ ਤੋਂ ਵੀ ਪ੍ਰੇਰਿਤ ਨੇ ਉਹਨਾਂ ਦੇ ਉੱਤੇ ਆਧਾਰਿਤ ਹੋਣ, ਫਿਰ ਮੈਨੂੰ ਇਹ ਗੱਲ ਖਾਸੀ ਔਖੀ ਲੱਗਦੀ ਹੈ ਕਿ ਕਿਸ ਤਰ੍ਹਾਂ ਅਸੀਂ ਯੂਨੀਫਾਰਮ ਸਿਵਲ ਕੋਡ ਬਣਾਵਾਂਗੇ। ਦੇਖੋ ਇੱਕ ਪਾਸੇ ਮੈਂ ਇਹਦੀ ਇੱਕ ਕੰਕਰੀਟ ਇੱਕ ਸਪਸ਼ਟ ਜਿਹੀ ਉਦਾਹਰਨ ਦਿੰਦਾ ਕਿ ਇੱਕ ਪਾਸੇ ਮੁਸਲਿਮ ਭਾਈਚਾਰਾ ਉਹਨਾਂ ਦੀ ਜਿਹੜੀ ਨਿਕਾਹ ਹੁੰਦਾ ਜਾਂ ਮੈਰਿਜ ਜਿਸਨੂੰ ਅਸੀਂ ਕਹਿੰਦੇ ਹਾਂ ਉਹ ਹੁੰਦੀ ਹੈ ਕੰਟਰੈਕਚੁਅਲ, ਇੱਕ ਆਪਸੀ ਜਿਹੜਾ ਹੈਗਾ ਉਹ ਇੱਕ ਤਰੀਕੇ ਨਾਲ ਸੁਲਾ ਸਫਾਈ ਦੇ ਆਧਾਰ ਦੇ ਉੱਤੇ ਕਹਿ ਲਓ ਜਾਂ ਆਪਸੀ ਸਮਝੌਤੇ ਦੇ ਆਧਾਰ ਦੇ ਉੱਤੇ ਕਹੋ। ਤੋ ਜਦੋਂ ਆਪਸੀ ਸਮਝੌਤੇ ਦੇ ਆਧਾਰ ਦੇ ਉੱਤੇ ਮੈਰਿਜ ਹੁੰਦੀ ਆ ਤਾਂ ਉਹਦੇ ਵਿੱਚ ਜਿਹੜਾ ਕੰਟਰੈਕਚੁਅਲ ਜਿਹੜੀ ਮੈਰਿਜ ਆ ਉਹਦੀ ਫਿਰ ਇੱਕ ਕੰਸਿਡਰੇਸ਼ਨ ਜਿਹੜੀ ਆ ਜਿਹਨੂੰ ਅਸੀਂ ਲਾਅ ਚ ਕਹਿੰਦੇ ਹਾਂ ਉਹ ਵੀ ਫਿਕਸ ਕੀਤੀ ਜਾਂਦੀ ਆ, ਜਿਹਨੂੰ ਮੁਸਲਿਮ ਭਾਈਚਾਰੇ ਦੇ ਵਿੱਚ ਜਿਹੜਾ ਹੈਗਾ ਜਾਂ ਡਾਵਰ ਕਿਹਾ ਜਾਂਦਾ ਜਾਂ ਮਿਹਰ ਦੀ ਰਸਮ ਜਿਹੜੀ ਆ ਮਿਹਰ ਦੀ ਰਕਮ ਜਿਹੜੀ ਆ ਉਹ ਫਿਕਸ ਕੀਤੀ ਜਾਂਦੀ ਆ ਕਿ ਅਗਰ ਡਿਸੋਲੂਸ਼ਨ ਆਫ ਮੈਰਿਜ ਹੁੰਦੀ ਆ ਤਲਾਕ ਹੋ ਜਾਂਦਾ ਤਾਂ ਉਸ ਤਲਾਕ ਦੇ ਵਿੱਚ ਤੋਂ ਬਾਅਦ ਤਾਂ ਇਹ ਡੈਫੀਨੇਟਲੀ ਇਹ ਲੜਕੀ ਦੀ ਮਰਜ਼ੀ ਆ ਕਿ ਉਸਨੇ ਇਹ ਜਿਹੜੀ ਮਿਹਰ ਹੈ ਕਦੋਂ ਲੈਣੀ ਆ। ਲੇਕਿਨ ਜੇ ਡਿਸੋਲੂਸ਼ਨ ਆਫ ਮੈਰਿਜ ਹੋ ਜਾਂਦੀ ਆ ਤਾਂ ਉਹਦੇ ਵਿੱਚ ਉਹ ਨਿਕਾਹ ਦੀ ਜਿਹੜੀ ਰਕਮ ਹੈਗੀ ਆ ਮਿਹਰ ਦੀ ਉਹ ਦੇਣੀ ਪੈਂਦੀ। ਦਿਸ ਇਜ਼ ਏ ਕੰਟਰੈਕਚੁਅਲ ਕਿ ਜੇ ਕੋਈ ਬੰਦਾ ਉਸ ਕੰਟਰੈਕਟ ਨੂੰ ਬ੍ਰੀਚ ਕਰੇਗਾ ਤਾਂ ਮਿਹਰ ਦੀ ਰਸਮ ਉਸ ਵਿੱਚ, ਜਦੋਂ ਕਿ ਹਿੰਦੂ ਭਾਈਚਾਰੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ। ਸਿਮਿਲਰਲੀ ਕ੍ਰਿਸਚੀਅਨ ਭਾਈਚਾਰਾ ਜਿਹੜਾ ਹੈਗਾ ਉਹਨਾਂ ਦੀ ਮੈਰਿਜ ਜਿਹੜੀ ਹੈਗੀ ਆ ਉਹ ਵੀ ਕੰਟਰੈਕਚੁਅਲ ਸਿਸਟਮ ਦੇ ਵਿੱਚ ਚੱਲਦੀ ਆ। ਤੋ ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੀ ਕ੍ਰਿਸਚੈਨਿਟੀ ਬੇਸਡ ਜਾਂ ਰਿਲੀਜਨ ਆ ਜਾਂ ਇਸਲਾਮ ਬੇਸਡ ਜਿਹੜਾ ਰਿਲੀਜਨ ਆ ਉਹਦੇ ਵਿੱਚ ਜੋ ਸੰਚਾਲਨ ਦੇ ਨਿਯਮ ਦੱਸੇ ਹੋਏ ਆ ਕਿ ਕਿਸ ਤਰ੍ਹਾਂ ਤੁਹਾਡੀ ਜਾਇਦਾਦ ਦੀ ਵੰਡ ਹੋਏਗੀ, ਕਿਸ ਤਰ੍ਹਾਂ ਤੁਹਾਡਾ ਤਲਾਕ ਹੋਏਗਾ, ਕਿਸ ਤਰ੍ਹਾਂ ਤੁਹਾਡਾ ਨਿਕਾਹ ਹੋਏਗਾ, ਤੇ ਫਿਰ ਜਿਹੜਾ ਹਿੰਦੂ ਤਰੀਕਾ ਹੈ ਇਹਦੇ ਵਿੱਚ ਜਿਹੜੀ ਮੈਰਿਜ ਹੈਗੀ ਆ ਇਹਦੇ ਵਿੱਚ ਕੋਈ ਮਿਹਰ ਨਹੀਂ ਹੈ, ਇਹ ਸੀਕਰਟ ਮੈਰਿਜ ਕੰਸਿਡਰ ਕਰਦੇ ਹਾਂ, ਇਹਦੇ ਵਿੱਚ ਆਪਣੇ ਨਿਯਮ ਦੱਸੇ ਹੋਏ ਆ ਨਿਕਾਹ ਮੈਰਿਜ ਦੇ ਤਲਾਕ ਦੇ, ਤੋ ਫਿਰ ਇਹਨਾਂ ਨੂੰ ਆਪਸ ਦੇ ਵਿੱਚ ਅਮੈਲਗਾਮੇਟ ਕਰਨਾ ਜਿਵੇਂ ਜਿਹਨੂੰ ਕਹਿੰਦੇ ਆ ਨਿੰਮ ਤੇ ਕਰੇਲਾ ਚੜ੍ਹਾਉਣਾ, ਕਿਵੇਂ ਚੜ੍ਹੇਗਾ ਇਹ ਨਿੰਮ ਦੇ ਉੱਤੇ ਕਰੇਲਾ। ਹਾਂ ਇੰਨੀ ਗੱਲ ਮੈਂ ਮੰਨਦਾ ਕਿ ਕੁਝ ਚੀਜ਼ਾਂ ਐਸੀਆਂ ਹੋ ਸਕਦੀਆਂ ਜਿਹੜੀਆਂ ਸੈਕੂਲਰ ਪ੍ਰਿੰਸੀਪਲ ਦੇ ਉੱਤੇ ਬੇਸਡ ਹੋ ਸਕਦੀਆਂ। ਜਿਵੇਂ ਮੰਨ ਲਓ ਹੁਣ ਮੁਸਲਿਮ ਮੈਰਿਜ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਲੜਕੀ ਜਦੋਂ ਜਿਹੜੀ ਹੈਗੀ ਆ ਉਹ ਇੱਕ ਤਰੀਕੇ ਨਾਲ ਬੱਚਾ ਜਨਮ ਦੇ ਯੋਗ ਹੋ ਜਾਂਦੀ ਆ ਤਾਂ ਉਹਦੀ ਏਜ ਮੈਰਿਜ ਦੀ ਨਿਕਾਹ ਦੀ ਤਸਲੀਮ ਕਰ ਲਈ ਜਾਂਦੀ ਹੈ। ਜਦੋਂ ਕਿ ਹਿੰਦੂ ਮੈਰਿਜ ਐਕਟ ਦੇ ਵਿੱਚ ਮਿਨੀਮਮ ਏਜ ਤੈਅ ਕੀਤੀ ਗਈ ਹੈ ਕਿ 18 ਸਾਲ ਤੋਂ ਨੀਚੇ ਮੈਰਿਜ ਨਹੀਂ ਹੋ ਸਕਦੀ ਔਰ 21 ਸਾਲ ਲੜਕੇ ਦੀ ਮੈਰਿਜ ਆ। ਇਸ ਤਰ੍ਹਾਂ ਦਾ ਜਿਹੜਾ ਵਿਧਾਨ ਹੈਗਾ ਉਹ ਮੁਸਲਿਮ ਜਿਹੜੀ ਮੈਰਿਜ ਦੇ ਵਿੱਚ ਨਹੀਂ ਹੁੰਦਾ। ਜੇ ਮੁਸਲਿਮ ਭਾਈਚਾਰੇ ਦੇ ਰਿਪ੍ਰਜੈਂਟੇਟਿਵਸ ਨੂੰ ਪ੍ਰਤੀਨਿਧਾਂ ਨੂੰ ਬੁਲਾ ਕੇ ਗੱਲਬਾਤ ਕਰਕੇ ਕੋਈ ਸਹਿਮਤੀ ਕੰਸੈਂਸਸ ਬਣ ਜਾਂਦਾ ਕਿ ਠੀਕ ਹੈ ਅਗਰ ਮੁਸਲਿਮ ਨਿਕਾਹ ਜਿਹੜਾ ਹੈਗਾ ਉਹਦੇ ਲਈ ਵੀ 18 ਸਾਲ ਦੀ ਏਜ ਲੜਕੀ ਦੇ ਲਈ ਉਹਦੀ ਮੈਚੋਰਿਟੀ ਵੀ ਬ੍ਰੇਨ ਦੀ ਹੋ ਜਾਂਦੀ ਹੈ ਤੇ ਉਹ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਠੀਕ ਹੈ ਕਿ 18 ਸਾਲ ਘੱਟੋ ਘੱਟ ਮੁਸਲਿਮ ਕਮਿਊਨਿਟੀ ਨੂੰ ਕੋਈ ਇਤਰਾਜ਼ ਨਹੀਂ ਹੈ। ਅਗਰ ਇਸ ਤਰ੍ਹਾਂ ਦੀ ਕੋਈ ਐਫਰਟ ਹੋ ਜਾਂਦਾ ਜਿਹੜਾ ਸੈਕੂਲਰ ਪ੍ਰਿੰਸੀਪਲ ਆ ਜਿਹੜਾ ਨਾ ਹਿੰਦੂ ਦਾ ਹੈਗਾ ਨਾ ਮੁਸਲਿਮ ਦਾ ਨਾ ਕ੍ਰਿਸਚਨਜ਼ ਦਾ ਨਾ ਕਿਸੇ ਹੋਰ ਭਾਈਚਾਰੇ ਦਾ, ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ ਹੋ ਸਕਦੀਆਂ ਨੇ ਜਿਹਦੇ ਬੇਸਿਸ ਦੇ ਉੱਤੇ ਜਿਵੇਂ ਮੈਂਟੀਨੈਂਸ ਆ ਨਿਰਭਾ ਭੱਤਾ ਜਿਹੜਾ ਹੈਗਾ ਜਦੋਂ ਕੋਈ ਹਸਬੈਂਡ ਵਾਈਫ ਅਲੱਗ ਅਲੱਗ ਹੋ ਜਾਂਦੇ ਆ ਤਾਂ ਉਹਦੇ ਵਿੱਚ ਨਿਰਭਾ ਭੱਤਾ ਜਿਹੜਾ ਹੈਗਾ ਹੁਣ ਵੀ ਮੁਸਲਿਮ ਜਿਹੜੀਆਂ ਔਰਤਾਂ ਨੇ ਉਹ CRPC ਦੇ ਸੈਕਸ਼ਨ 125 ਦੇ ਤਹਿਤ ਜਿਹੜਾ ਹੈਗਾ ਸੈਕੂਲਰ ਪ੍ਰੋਵਿਜ਼ਨ ਆ ਉਹਦੇ ਤਹਿਤ ਜਿਹੜੇ ਹੈਗੇ ਲੈ ਸਕਦੀਆਂ ਨੇ। ਤੋ ਇਸ ਤਰ੍ਹਾਂ ਦੀ ਚੀਜ਼ ਉਹਦੇ ਵਿੱਚ ਵੀ ਆ ਸਕਦੀ ਹੈ। ਇਹ ਮਸਲਾ ਪਹਿਲਾਂ ਵੀ ਆਇਆ ਸੀ ਸ਼ਾਹ ਬਾਨੂ ਕੇਸ ਦੇ ਵਿੱਚ 1986 ਦੇ ਕਰੀਬ ਜਦੋਂ ਫਿਰ ਇੱਕ ਤਲਾਕ ਦਾ ਜਿਹੜਾ ਮੈਟਰ ਸੀ ਉਹ ਤਲਾਕ ਦੇ ਮੈਟਰ ਦੇ ਵਿੱਚ ਫਿਰ ਕਾਂਗਰਸ ਦੀ ਸਰਕਾਰ ਸੀ ਉਦੋਂ ਸ਼੍ਰੀ ਰਾਜੀਵ ਗਾਂਧੀ ਜੀ ਦੇ ਅੰਡਰ ਇੱਕ ਐਕਟ ਜਿਹੜਾ ਸੀ ਉਹਨਾਂ ਨੇ ਬਣਾਇਆ ਸੀ ਜਿਸ ਦਾ ਨਾਮ ਹੈਗਾ ਮੁਸਲਿਮ ਵੁਮਨ ਪ੍ਰੋਟੈਕਸ਼ਨ ਆਫ ਰਾਈਟਸ ਔਨ ਡਾਇਵੋਰਸ ਐਕਟ 1986। ਇਹ ਉਦੋਂ ਵੀ ਬਹੁਤ ਬਵਾਲ ਮੱਚਿਆ ਸੀ ਵੀ ਸਾਡੇ ਪਰਸਨਲ ਮੈਟਰਸ ਦੇ ਵਿੱਚ ਸਰਕਾਰ ਕੌਣ ਹੁੰਦੀ ਹੈ ਦਖਲ ਦੇਣ ਵਾਲੀ, ਜਦੋਂ ਕਿ ਸਾਡੇ ਸੰਵਿਧਾਨ ਦੇ ਵਿੱਚ ਵੀ ਇਹ ਲਿਖਿਆ ਹੋਇਆ
कि जिहड़े कस्टमरी लॉस ने वह एज सच चलते रहेंगे जिन्नी देर तक वह साडे संविधान के किसी आर्टिकल का हनन नहीं करते। तो परसनल जिहड़ा मैटर हैगा चाहे मैरिज का हैगा किस तरीके की मैरिज है वह मैटर हैगा चाहे जां मुस्लिम जिहड़ी मैरिज है वह मैटर हैगा इस दे विच क्योंकि यह धर्म तो भी प्रेरित ने इस करके यह एक तरीके का भूंडा का खखर छेड़न वाला काम आ। इहदे विच जल्दी जल्दी कोई बरीकी वाली यूनीफॉर्मिटी तो हो नहीं सकती, ब्रॉड जी कोई यूनीफॉर्मिटी कोई बन जाए किसी मैटर के उत्ते। यह भी मैं समझदा कि इस दे विच जिहड़ी हैगी आ जिहड़ा ईसाई भाईचारा हैगा जिहड़ा खास तौर दे उत्ते मुस्लिम भाईचारा हैगा इन्हां दे समुदाय दे लोकां नूं बुला के सदन दे विच कोई प्राइवेट बिल पेश करन तों पहलां भी एक खास तरह की यूनीफॉर्मिटी जिहड़ी हैगी आ कंसेंसस जिहड़ा हैगा बुला लैणा चाहीदा। दूसरी गल मैं तुहानूं एक होर भी दस्सां कि जिहड़े भारत दे अपने इलाकियां दे विच पैदा होए वे धरती दे पैदा होए वे धर्म ने उन्हां विच शायद इतने अंतर नहीं हैगे जिन्हें अब्राहमिक रिलीजन आ जिहड़ा जिहदे विच क्रिश्चियनिटी आ जिहदे विच जूडाइज़म आ जिहदे विच इस्लाम आ जां जिहदे विच होर वैस्टर्न रिलीजनस ने यह सारे वक्री परंपरा दे विचों आउंदे आ जिहनूं अब्राहमिक परंपरा असीं कहिंदे आ। और भारत के जिहड़े धर्म ने जिन्ने भी चाहे जैनिज़म आ बुद्धिज़म आ हिंदूइज़म आ सिखिज़म आ इन्हां नूं असीं जिहड़ी फैमिली ट्री आ धर्मां दी एक तरीके नाल कुर्सीनामा कह लो जां एक तरीके नाल फैमिली ट्री कह लो दरख्त आ एक तरीके का उन्होंने असं ओरिएंटल रिलीजनस कहने। तो यह दो बिल्कुल अलग अलग परंपरावां नाल चलिया हुई चीज़ा ने तो इन्हों का संगम जिहड़ा करना ना गंगा जमुना का यह खासा मुश्किल काम आ। तो सब तो पहला साडी समाजिक जिहड़े समुदाय ने उन्होंने तैयार करना पएगा इसलिए मैंटली क्योंकि वह ये कहणगे कि साढ़े धर्म के दखल आ साडियां समाजिक रौह रीतां दे विच दखल आ संविधान भी इस दी आग्या नहीं दिंदा। इस करके यूनीफॉर्म सिविल कोड का मसला बड़ी देर तो चलिया और डायवर्सिटी करके इहदे विच कोई यूनीफॉर्मिटी जिहड़ी अज तक बन नहीं पाई पर जिथों तक बन सकती है उथों तक यूनीफॉर्मिटी बनाउण दे यतन करने चाहिए हैं ताकि हिंदुस्तान जिहड़ा हैगा वह डायवर्सिटी दे विच अनेकता दे विच एकता भी दा प्रिंसिपल जिहड़ा सिद्धांत जिहड़ा है वह भी नजर आवे। अगली खबर जिहड़ी है वह माणयोग सुप्रीम कोर्ट दे नाल जुड़ी है। तुसीं देखिया होणा प्रोफेसर साहब के कुछ समय तो जदों तो जस्टिस जिहड़े ने मुख चीफ जस्टिस डी वाई चंद्रचूड़ साहब बने ने उदों तो लैके कुछ इहो जिहे फैसले जां टिप्पणियां सामने आ रही है जिथे लोकां नूं लगदा कि केंद्र ते सुप्रीम कोर्ट दे विचाले उस किस्म की सहमति जां उस किस्म की गलबात नहीं हैगी जिवें दी केंद्र चाहुंदा। हुण कॉलजियम दे फैसले नूं लैके जो जां उहनां दे विच जो मीटिंगां दौरान जो चर्चा होण तों बाद फैसलियां ते मोहर लगदी है उहनूं लैके नवीं चर्चा छिड़ गई है जो अखबारां दी सुरखियां बणी आ। दो पहलू ने जी जिथो तक सुप्रीम कोर्ट का परसैप्शन हैगा जां सुप्रीम कोर्ट का दृष्टिकोण हैगा वह तो यह हैगा कि जेकर असीं सरकार नूं जां कार्यकारी पालका जी है उसनों असं ये शामिल कर लें तो जी इंडिपेंडेंस ऑफ जुडिशरी आ बड़ी सीरीयसली कंप्रोमाइज हो जाएगी ये राजनीतिक दखल हो जाएगा। तो इस करके जी डेमोक्रेसी की सब तो वड्डी शान जी है अगर असी स्टेट के अगेंस्ट जाने तो जुडिशरी को जाने अगर जुडिशरी की इंडिपेंडेंस नहीं होएगी तो एक तरीके जोड़ा है घाण हो जाएगा लोकतंत्र का। इस करके वह राजनीतिक दखल न जजेज दियां खास तौर दे उत्ते जिहड़ी हायर जुडिशरी है उस दे विच जिहड़ा हैगा वह शामिल नहीं करना चाहते। जिथों तक हैगा जिहड़ी साडी एग्जैक्टिव हैगी आ उहदा आर्गूमेंट कुछ होर आर्गूमेंट यह कहिंदे आ कि अज तक सिर्फ जिहड़ा हैगा जां तां इलैक्शन कमीशन दे प्रसंग विच जां जिहड़ा हैगा जजेज दे प्रसंग दे विच कोई भी डिटेल्ड स्टैचूट जिहड़ा हैगा कोई कानून इस तरह का बनाया नहीं गया कि किवें जजेज की नियुक्ति करनी आ। ते एड्डी वड्डियां जिहड़ियां पोस्टां ने जिन्हां इस तरीके नाल जुडिशरी लोकतंत्र का भविख तय करना वह बिना किसी इस तरह के डिटेल्ड प्रोविजनस के चली जाए जिन्नी देर तक तो चल गया उदों चल गया पर हुण सीरीयस क्वेश्चन जिहड़े जुडिशरी के उपर भी हुंदे आ। इस करके जिहड़े साडे लॉ मिनिस्टर ने वह ये सोचण दे लई मजबूर ने ये किस तरीके फूल प्रूफ किया जाए कि जुडिशरी के उत्ते भी लोगों का जो फेथ आ वो लगातार मसलसल बनया रहे ये दो वक् वक् दृष्टिकोण बने हुए हैं। हाँ इन्नी गल डी वाई चंद्रचूड़ जी
ਜਿਹੜੇ ਮੁੱਖ ਨਿਆਂਧੀਸ਼ ਨੇ ਸੁਪਰੀਮ ਕੋਰਟ ਦੇ ਉਹਨਾਂ ਨੇ ਮੰਨੇ ਆ ਕਿ ਜਿਹੜਾ ਕੋਲੀਜੀਅਮ ਸਾਡੇ ਵਾਲਾ ਹੈਗਾ ਇਹਦੇ ਵਿੱਚ ਕੁਛ ਡੈਫੀਸ਼ੀਐਂਸੀਜ਼ ਹੋ ਸਕਦੀਆਂ ਨੇ, ਉਹ ਡੈਫੀਸ਼ੀਐਂਸੀਜ਼ ਫਿਲ ਅਪ ਕਰ ਸਕਦੇ ਹਾਂ। ਤੋ ਜਿਹੜਾ ਇਹ ਮੈਟਰ ਹੈਗਾ ਨਾ ਵੀ ਕੁਝ ਜੱਜਿਸ ਜਿਹੜੇ ਬੈਠ ਕੇ ਉਹ ਜੂਨੀਅਰ ਜੱਜਿਸ ਨੂੰ ਖੁਦ ਹੀ ਆਪਣੀ ਪਰਸੈਪਸ਼ਨ ਦੇ ਨਾਲ ਅਪੁਆਇੰਟ ਕਰਦੇ ਆ, ਜਾਂ ਜਿਹੜਾ ਵੀ ਉਹਨਾਂ ਨੇ ਕੁਛ ਛੋਟਾ ਮੋਟਾ ਵਿਧਾਨ ਬਣਾਇਆ ਹੋਊਗਾ ਜਿਹਦੇ ਵਿੱਚ ਕੋਈ ਪਾਰਲੀਮੈਂਟਰੀ ਲਾਅ ਨਹੀਂ ਹੈ। ਜਿਹੜੇ ਰੂਲਸ ਵਗੈਰਾ ਬਣਾਏ ਆ ਉਹ ਰੂਲਸ ਵਗੈਰਾ ਜੁਡੀਸ਼ਰੀ ਨੇ ਆਪ ਹੀ ਬਣਾਏ ਆ, ਉਹਦੇ ਵਿੱਚ ਕੋਈ ਹੋਰ ਪਾਰਲੀਮੈਂਟ ਦਾ ਦਖਲ ਨਹੀਂ ਹੈ। ਜਿਹੜੇ ਨਵੀਂ ਸੰਵਿਧਾਨਿਕ ਸੋਧ ਤੋਂ ਬਾਅਦ ਜਿਹੜਾ ਨੈਸ਼ਨਲ ਜੁਡੀਸ਼ਲ ਕਮਿਸ਼ਨ ਆਫ ਅਪਾਇੰਟਮੈਂਟ ਐਕਟ ਜਿਹੜਾ ਆਇਆ ਸੀ ਉਸ ਨੂੰ ਵੀ ਸੁਪਰੀਮ ਕੋਰਟ ਦੁਆਰਾ ਜਿਹੜਾ ਅਨਕੋਨਸਟੀਟਿਊਸ਼ਨ ਡਿਕਲੇਅਰ ਕਰ ਦਿੱਤਾ ਗਿਆ। ਤੇ ਜਿਹੜਾ ਉਹਨਾਂ ਦਾ ਆਪਣਾ ਵਿਧਾਨ ਹੈ ਜਿਹੜਾ ਹਾਈ ਕੋਰਟ ਦੇ ਜੱਜਿਸ ਨੂੰ ਜਾਂ ਸੁਪਰੀਮ ਕੋਰਟ ਦੇ ਜੱਜਿਸ ਨੂੰ ਚੁਣਨ ਦਾ, ਉਸ ਨੂੰ ਵੀ ਉਹਨਾਂ ਨੇ ਬਰਕਰਾਰ ਰੱਖਿਆ। ਹੁਣ ਇਹ ਮਸਲਾ ਜਿਹੜਾ ਹੈਗਾ ਉਹ ਐਗਜ਼ੈਕਟਿਵ ਤੇ ਜੁਡੀਸ਼ਰੀ ਦਾ ਕਾਫੀ ਟੇਢਾ ਪੇਚ ਇਹਦੇ ਵਿੱਚ ਫਸ ਗਿਆ। ਤੇ ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਅਗਰ ਲਾਅ ਕਮਿਸ਼ਨ ਆਫ ਇੰਡੀਆ ਜਿਹੜਾ ਹੈਗਾ ਉਹ ਕੋਈ ਕਾਨੂੰਨ ਬਣਾਵੇ, ਕਾਨੂੰਨ ਬਣਾਉਣ ਤੋਂ ਬਾਅਦ ਐਗਜ਼ੈਕਟਿਵ ਔਰ ਚੀਫ ਜਸਟਿਸ ਜਾਂ ਹੋਰ ਸੀਨੀਅਰ ਜਿਹੜੇ ਸੁਪਰੀਮ ਕੋਰਟ ਦੇ ਜੱਜਿਸ ਨੇ ਉਹਨਾਂ ਦੀ ਇੱਕ ਮੋਨੀਟਰਿੰਗ ਕਮੇਟੀ ਬਣਾ ਦੇਣ, ਉਸ ਮੋਨੀਟਰਿੰਗ ਕਮੇਟੀ ਤੋਂ ਬਾਅਦ ਉਹਦੇ ਵਿੱਚ ਸੋਧਾਂ ਕਰ ਦਿੱਤੀਆਂ ਜਾਣ, ਤੇ ਸੋਧਾਂ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਹੈਗਾ ਕੋਈ ਕਾਨੂੰਨ ਜਿਹੜਾ ਲਿਆ ਕੇ ਜਿਹਦੇ ਵਿੱਚ ਜਿਹੜੀ ਹੈਗੀ ਹੈ ਇਹ ਵੀ ਨਾ ਕਿਹਾ ਜਾਵੇ ਕਿ ਇਹ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਯੂਨੀਲੇਟਰਲੀ ਆਪ ਹੀ ਪਾਰਲੀਮੈਂਟੇਰੀਅਨਸ ਨੇ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਆਪਣਾ ਦਖਲ ਬਰਕਰਾਰ ਰੱਖਣ ਲਈ ਜਾਂ ਜੁਡੀਸ਼ਰੀ ਦੇ ਉੱਤੇ ਆਪਣਾ ਪ੍ਰਭੁਤਵ ਜਿਹੜਾ ਸਥਾਪਿਤ ਕਰਨ ਦੇ ਲਈ ਜਿਹੜਾ ਹੈਗਾ ਉਹਨਾਂ ਨੇ ਇਸ ਤਰ੍ਹਾਂ ਦਾ ਕਾਨੂੰਨ ਬਣਾ ਲਿਆ, ਅਤੇ ਨਾ ਹੀ ਜਿਹੜਾ ਹੈਗਾ ਉਹ ਪਾਰਲੀਮੈਂਟੇਰੀਅਨਸ ਨੂੰ ਇਹ ਲੱਗੇ ਕਿ ਜੁਡੀਸ਼ਰੀ ਜਿਹੜੀ ਹੈਗੀ ਆ ਉਹ ਬਿਲਕੁਲ ਆਰਬਿਟਰੇਰੀ ਮੈਨਰ ਦੇ ਨਾਲ ਆਪਣੇ ਹੀ ਤਰੀਕੇ ਦੇ ਨਾਲ ਜੱਜਿਸ ਨੂੰ ਚੁਣਦੀ ਆ, ਤੇ ਇਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਾਨੂੰਨ ਜਿਹੜਾ ਹੈਗਾ ਉਹ ਨਹੀਂ ਹੈ ਜਿਹਦੀ ਪਾਲਣਾ ਜਿਹੜੀ ਹੈ ਉਹ ਖੁਦ ਸੁਪਰੀਮ ਕੋਰਟ ਵੀ ਕਰੇ। ਤੋ ਉਹਨਾਂ ਦਾ ਮੁੱਖ ਕੰਮ ਇਹ ਹੈਗਾ ਕਿ ਅਸਲ ਦੇ ਵਿੱਚ ਹਿੰਦੁਸਤਾਨ ਜਿਹੜਾ ਹੈਗਾ ਇਹ ਇੱਕ ਕੌਂਸਟੀਟਿਊਸ਼ਨਲ ਡੈਮੋਕ੍ਰੇਸੀ ਆ, ਇਹਦੇ ਵਿੱਚ ਵਿਅਕਤੀ ਵੱਡਾ ਨਹੀਂ ਹੈ, ਕੋਈ ਇੰਸਟੀਟਿਊਸ਼ਨ ਵੱਡੀ ਨਹੀਂ ਹੈ, ਕੌਂਸਟੀਟਿਊਸ਼ਨ ਵੱਡਾ ਹੈ। ਤੇ ਜੇ ਕੌਂਸਟੀਟਿਊਸ਼ਨ ਜਿਹੜਾ ਹੈਗਾ ਉਹਦੇ ਤਹਿਤ ਕੋਈ ਇਸ ਤਰ੍ਹਾਂ ਦਾ ਵਿਧਾਨ ਜਿਹੜਾ ਹੈ ਜਿਹਦੇ ਵਿੱਚ ਸਹਿਮਤੀ ਮਾਣਯੋਗ ਸੁਪਰੀਮ ਕੋਰਟ ਦੀ ਵੀ ਹੋਵੇ ਤੇ ਪਾਰਲੀਮੈਂਟ ਦੀ ਵੀ ਹੋਵੇ, ਕੋਈ ਇਸ ਤਰ੍ਹਾਂ ਦੇ ਥਰਡ ਵੇ ਦੇ ਨਾਲ ਇਹਦਾ ਕੋਈ ਰਸਤਾ ਕੱਢਿਆ ਜਾ ਸਕਦਾ। ਪਰ ਜਿਹੜਾ ਹੈਗਾ ਸੁਪਰੀਮ ਕੋਰਟ ਜਿਹੜੀ ਹੈਗੀ ਆ ਉਹ ਇਹ ਸਮਝਦੀ ਆ ਕਿ ਇਹਦੇ ਵਿੱਚ ਜਿਹੜੀ ਸਾਡੀ ਸੁਤੰਤਰਤਾ ਹੈ ਉਹਦੇ ਵਿੱਚ ਦਖਲ ਆ, ਔਰ ਜਿਹੜਾ ਕਾਰਜਪਾਲਿਕਾ ਜਿਹੜੀ ਹੈਗੀ ਆ ਉਹ ਇਹ ਸਮਝਦੀ ਹੈ ਕਿ ਸੁਪਰੀਮ ਕੋਰਟ ਜਿਹੜੀ ਹੈਗੀ ਆ ਉਹ ਬਿਲਕੁਲ ਆਰਬਿਟਰੀ ਆ, ਬਿਨਾਂ ਕਿਸੇ ਕਾਨੂੰਨ ਦੇ ਜਿਹੜੀ ਹੈ ਜੱਜਿਸ ਦੀ ਹਾਇਰ ਜੁਡੀਸ਼ਰੀ ਦੇ ਵਿੱਚ ਅਪੁਆਇੰਟਮੈਂਟ ਹੁੰਦੀ ਆ। ਲੇਕਿਨ ਇਸ ਦਾ ਜੇ ਕੁਝ ਸਮਝਦਾਰ ਲੋਕ ਬੈਠ ਕੇ ਇਸ ਦਾ ਕੋਈ ਹੱਲ ਕੱਢਣ ਬਾਰੇ ਸੋਚਣ ਤਾਂ ਇਹਦਾ ਹੱਲ ਕੱਢਿਆ ਜਾ ਸਕਦਾ, ਭਾਵੇਂ ਇਮੀਡੀਏਟਲੀ ਇਸਦਾ ਕੋਈ ਹੱਲ ਨਹੀਂ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਸੇ ਵੱਲ ਨੂੰ ਕੁਝ ਕਦਮ ਜਿਹੜੇ ਆ ਉਹ ਪੁੱਟੇ ਜਾ ਸਕਦੇ। ਸੁਖਵਿੰਦਰ ਪ੍ਰੋਫੈਸਰ ਸਾਹਿਬ, ਕਿ ਕੇਂਦਰ ਨੇ ਕਿਹਾ ਕਿ ਘਰੇਲੂ ਕੋਲਾ ਜਿਹੜਾ ਆ ਉਹ ਸਮੁੰਦਰੀ ਰਸਤੇ ਲਿਆਂਦਾ ਜਾਵੇ, ਇਹਨੇ ਫਰਮਾਨ ਦੇ ਤੌਰ ਤੇ ਲਿਆ ਜਾ ਰਿਹਾ, ਤੇ ਇਹਦੇ ਨਾਲ ਪੰਜਾਬ ਦੇ ਸਿਰ ਤੇ ਕਹਿੰਦੇ ਅੱਗੇ ਜਿੱਥੇ ਵਿੱਤੀ ਸੰਕਟ ਦਾ ਇਹ ਸਾਹਮਣਾ ਕਰ ਰਹੇ ਨੇ ਬਿਜਲੀ ਦੀ ਸਬਸਿਡੀ ਨੂੰ ਲੈ ਕੇ ਜਾਂ ਹੋਰ ਕੋਲੇ ਦੀ ਘਾਟ ਦਾ ਵੀ ਸਾਹਮਣਾ ਕਰਨਾ ਪੈਂਦਾ, ਤੇ ਪੰਜਾਬ ਦੇ ਸਿਰ ਤੇ ਸੈਂਕੜੇ ਕਰੋੜ ਦਾ ਬੋਝ ਪੈ ਜਾਣਾ। ਦੇਖੋ ਸੁਖਵਿੰਦਰ ਜੀ, ਗੱਲ ਇਹ ਹੈਗੀ ਆ, ਵੈਸੇ ਤਾਂ ਜਦੋਂ ਅਸੀਂ ਆਧੁਨਿਕ ਸਮਾਜਾਂ ਚ ਰਹਿ ਰਹੇ ਹਾਂ, ਮੈਂ ਤਾਂ ਇਹ ਕਹੂੰਗਾ ਕਿ ਹੁਣ ਉੱਤਰ ਆਧੁਨਿਕ ਸਮਾਜਾਂ ਚ ਰਹਿ ਰਹੇ ਹਾਂ, ਤਾਂ ਉਸ ਸਮੇਂ ਜਿਹੜਾ ਪੁਰਾਣਾ ਤਰੀਕਾ ਹੈਗਾ ਥਰਮਲ ਬਿਜਲੀ ਦੀ ਪ੍ਰੋਡਕਸ਼ਨ ਦਾ, ਉਸ ਦਾ ਰਾਹ ਛੱਡ ਕੇ ਸਾਨੂੰ ਜਿਹੜਾ ਹੈਗਾ ਯੂਰੇਨੀਅਮ ਜਾਂ ਨਿਊਕਲੀਅਰ ਪਲਾਂਟਸ ਜਿਹੜੇ ਨੇ ਜਿਹਨਾਂ ਜਿਹਨਾਂ ਪ੍ਰਾਂਤਾਂ ਵਿੱਚ ਲੱਗ ਸਕਦੇ ਹਾਂ, ਘੱਟੋ ਘੱਟ ਉਹਨਾਂ ਉਹਨਾਂ ਪ੍ਰਾਂਤਾਂ ਦੇ ਵਿੱਚ ਤਾਂ ਸਾਨੂੰ ਉਸ ਪਾਸੇ ਵੱਲ ਨੂੰ ਪੈਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਆਪਣੀ ਜਿਹੜੀ ਉਤਪਾਦਨ ਹੈਗਾ ਕੋਲੇ ਦਾ ਉਹ ਹੋਰ ਜ਼ਿਆਦਾ ਡੂੰਘੇ ਸੰਕਟ ਦੇ ਵਿੱਚ ਨਾ ਜਾਵੇ। ਇਹ ਵੀ ਹੋ ਸਕਦਾ ਕਿ ਜੇ ਸਾਡੇ ਇਹ ਭੰਡਾਰ ਜਿਹੜੇ ਆ ਇਹ ਘੱਟਦੇ ਚਲੇ ਗਏ ਤਾਂ ਕੋਲਾ ਸਾਨੂੰ ਕਿਤੋਂ ਬਾਹਰੋਂ ਇੰਪੋਰਟ ਕਰਨਾ ਪੈ ਗਿਆ, ਫਿਰ ਇਹ ਬਿਜਲੀ ਜਿਹੜੀ ਆ ਹੋਰ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਸਕਦੀ। ਦੂਸਰੀ ਗੱਲ ਜਿਹੜੀ ਹੈਗੀ ਆ ਕਿ ਸਾਨੂੰ ਜਿਹੜੀ ਹਾਈਡਰੋ ਇਲੈਕਟ੍ਰਿਕ ਪਾਵਰ ਆ ਉਹਦੇ ਵੱਲ ਵੀ ਸਾਨੂੰ ਵਰਤਣਾ ਚਾਹੀਦਾ, ਉਹ ਅਸੀਂ ਸੋਰਸਿਸ ਦੇ ਉੱਤੇ ਬਹੁਤਾ ਧਿਆਨ ਨਹੀਂ ਦੇ ਰਹੇ, ਉਹ ਸਸਤੀ ਬਿਜਲੀ ਵੀ ਹੈਗੀ ਆ ਹਾਈਡਰੋ ਇਲੈਕਟ੍ਰਿਕ ਪਾਵਰ ਜਿਹੜੀ ਹੈਗੀ ਆ। ਤੀਸਰੀ ਜਿਹੜੀ ਹੈਗੀ ਆ ਸੋਲਰ ਐਨਰਜੀ, ਤੋ ਜਿਹੜੇ ਵਿਕਲਪੀ ਊਰਜਾ ਦੇ ਸਰੋਤ ਨੇ ਉਹਨਾਂ ਬਾਰੇ ਬੜੀ ਸੀਰੀਅਸਲੀ ਜਿਹੜਾ ਹੈਗਾ ਪ੍ਰਾਂਤਾਂ ਨੂੰ ਔਰ ਕੇਂਦਰ ਦੀ ਸਰਕਾਰ ਨੂੰ ਇਹਦੇ ਉੱਤੇ ਸੋਚਣਾ ਚਾਹੀਦਾ। ਜਿੱਥੋਂ ਤੱਕ ਹੈਗਾ ਕਿ ਕੁਝ ਪੈਸੇ ਜਿਹੜਾ ਹੈਗਾ ਰਸਤਾ ਜਿਹੜਾ ਹੈਗਾ ਉਹ ਸਮੁੰਦਰੀ ਰਸਤੇ ਦੇ ਰਾਹੀਂ ਕੋਲਾ ਲਿਆਂਦਾ ਜਾਏਗਾ, ਫਿਰ ਰੇਲਾਂ ਦੇ ਰਾਹੀਂ ਲਿਆਂਦਾ ਜਾਏਗਾ, ਇਹਦੀ ਸਵੈ ਕੋਈ ਬਹੁਤੀ ਲੰਬੀ ਚੌੜੀ ਤੁਕ ਤਾਂ ਨਹੀਂ ਬਣਦੀ, ਸਵੈ ਇਸ ਗੱਲ ਦੇ ਕਿ ਇਹਦੇ ਵਿੱਚ ਕੁਝ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਇਨਵੋਲਵਮੈਂਟ ਦੇ ਵਿੱਚ ਲੈ ਲਿਆ ਜਾਏਗਾ, ਤੇ ਉਹਨਾਂ ਨੂੰ ਇੱਕ ਤਰੀਕੇ ਨਾਲ ਉਹਨਾਂ ਦੀ ਇਨਕਮ ਦਾ ਜਿਹੜਾ ਹੈਗਾ ਆਮਦਨ ਦਾ ਜਿਹੜਾ ਜ਼ਰੀਆ ਜਿਹੜਾ ਹੈਗਾ ਉਹ ਕ੍ਰੀਏਟ ਕਰ ਦਿੱਤਾ ਜਾਏਗਾ, ਤੇ ਪੰਜਾਬ ਜਿਹੜਾ ਹੈਗਾ ਉਹ ਹਾਈਡਰੋ ਇਲੈਕਟ੍ਰਿਕ ਪਾਵਰ ਜਾਂ ਜਿਹੜਾ ਹੈਗਾ ਆਪਣਾ ਸੋਲਰ ਐਨਰਜੀ ਇਸ ਪਾਸੇ ਵੱਲ ਨੂੰ ਜਪਿਆ ਚਾਹੀਦਾ ਕਿ ਜਿਹੜੀ ਪਰ ਯੂਨਿਟ ਵੀ ਸਾਨੂੰ ਉਹਦੇ ਵਿੱਚ ਬਹੁਤ ਸਸਤੀ ਪੈਂਦੀ ਹੈ। ਉਹ ਇਸ ਕਰਕੇ ਕੇਂਦਰ ਸਰਕਾਰ ਦਾ ਜਿਹੜਾ ਇਹ
ਨੀਤੀ ਹੈਗੀ ਹੈ ਇਹ ਪੰਜਾਬ ਤੇ ਰਾਜਸਥਾਨ ਨੂੰ ਭਾਰੀ ਪਏਗੀ, ਇਹਨਾਂ ਦੇ ਉੱਤੇ ਆਰਥਿਕ ਸੰਕਟ ਵੱਧ ਜਾਏਗਾ ਤੇ ਪੰਜਾਬ ਦੀ ਬਿਜਲੀ ਹੋਰ ਵਧਾਉਣੀ ਪਏਗੀ। ਉਹਨਾਂ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਦਾ ਮੌਜੂਦਾ ਸਰਕਾਰ ਪ੍ਰਤੀ ਜਿਹੜਾ ਰਵੱਈਆ ਹੈ ਉਹ ਪ੍ਰਤੀਕਿਰਿਆ ਵਾਲਾ ਹੋਊਗਾ, ਜਿਹਦਾ ਐਡਵਾਂਟੇਜ ਸ਼ਾਇਦ 2024 ਦੀ ਇਲੈਕਸ਼ਨ ਦੇ ਵਿੱਚ ਜਿਹੜਾ ਫਾਇਦੇਮੰਦ ਹੋਵੇ ਕੇਂਦਰ ਦੀ ਸਰਕਾਰ ਨੂੰ। ਉਹ ਸਾਰੀਆਂ ਨੀਤੀਆਂ ਇਸ ਤਰੀਕੇ ਦੀਆਂ ਨੇ ਕਿ ਜਿਹਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਬਹੁਤਾ ਪਲੀਜ਼ ਨਾ ਕਰ ਸਕੇ ਤੇ ਲੋਕ ਡਿਸਪਲੀਜ਼ ਹੋਣ ਤੇ ਉਹਦਾ ਐਡਵਾਂਟੇਜ ਜਿਹੜਾ ਹੈਗਾ ਰਾਜਨੀਤਿਕ ਤੌਰ ਦੇ ਉੱਤੇ ਦੂਸਰੀਆਂ ਪਾਰਟੀਆਂ ਨੂੰ ਮਿਲੇ। ਸੁਖਵਿੰਦਰ ਜੀ ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ। ਓਕੇ ਸਰ ਜੀ।